नाजरीन सजा जानी टी टाइम में खुश आमदीद नाजरीन। अभी आपको एक मैं मजा दिखा दूं, ये देखिएगा मैंने क्या किया आज। आपको साथ साथ लाइव एक्शन वाला माहौल। अस्सलाम वालेकुम नाजरीन, टी टाइम में आपको खुश आमदीद। मेरे साथ फैसल रामे, मिठापुरिया, फ्री साबरी और सोनी। आज टी टाइम में ये निजाम, आज देखिएगा कॉल मिलाते हैं। आज हम एक कॉल मिलाएंगे जनाब, हमारे मुल्क के बहुत अच्छे आर्टिस्ट, बहुत सीनियर आर्टिस्ट, बहुत सारी फिल्मों में उन्होंने अपने बहुत सारी फिल्मों में जौहर दिखाए, उन्होंने अपनी एक्टिंग के, कॉमेडी में उन्होंने एक बहुत बड़ा दुनिया में नाम पैदा किया, जनाब सरदार कमाल साहब हमारे फैसलाबाद सिटी के, उनके लिए क्लैप कीजिए पहले। सरदार कमाल साहब को कॉल मिलाई जाती है, उनके साथ चिट चैट करेंगे, उनके साथ को गप्पे मारेंगे, उनके साथ कुछ उनको जिस तरह ताहरुन शाह साहब को किया था वैसे सरदार साहब के साथ थोड़ा छेड़खानी करेंगे। तो लीजिए वक्त हुआ है उनको कॉल मिलाने का, उनको कॉल मिलाई जाती है। अगर आपको कोरोना वैक्सीन की दूसरी डोज लगवाए 6 माह से ज्यादा हो। हेलो, अस्सलाम वालेकुम जी। वालेकुम सलाम जी। ओ पाजी, ओ नीफ डड्डू बोल रहे हैं, नीफ डड्डू। डड्डू? हनीफ डड्डू साहब बोल रहे हैं ना, जेगा दूंगा पकाने तुसी। डड्डू किड़े किड़े छप्पर ते फूड बना रहे भाजी। पाजी तुसी डड्डू साहब नहीं बोल रहे? डड्डू मैं आपको तो टपदा दिन नजर आया, कौन बोल रहे? हनीफ डड्डू साहब नहीं, तुसी देगा का काम नहीं करते, नाई नहीं तुसी? भाई नहीं, मैं तेरे बगला लाई है, कौन बोली जाना तू? भाजी गल ये है कि मजाक करन दा टाइम नहीं हैगा, जलील हो गया सी। तुसी अज जेड़ा अफतारी दे टाइम खाना पका के गए हो भाजी, कोई चाय स्वाद ही नहीं, चौलां दे विच नमक तेज सी, ठीक है जी, और बिरयानी दे विच कैचअप तुसी ज्यादा पा गए हो, और तुसी नान भी सारे विंगे चिपे लैन दे, पता नहीं कितों बेड़ा गर्क करता, साडे जिन्हां दी सी अफतारी कराई आ उह थू थू कर रहे आ। तुहानूं मैं 17,500 रुपया दित्ता, 2 देगां 4 चौलां दीआं, फरियानी बिस्ती पिस्ता सारा कुछ तुसी, और बेड़ा गर्क करके तुसी एक काम फड़िया होंदा, तुसी नाल 4 काम होर फड़े होंदे ने। बाप जी तेरी आवाज है, तू तेरी देगा पकवा ही नहीं सकता। तेन पता तू किनू फोन किया? मैं हनीफ डड्डू साहब नू। डड्डू साहब केड़ा डड्डू साहब भाई? हुण मैं मुकरन नहीं देना मैं डड्डू साहब, मैनू पहले किसी ने दस्या सी तू डड्डू नू बुलाएगा तो बाद इदां ही गेड़ा दिंदा। पहले दसो भी बिरयानी एदा पकदी आ, एक चौल किसे तरह दा? चंगा रे, वैरायटी देती तां वैरायटी देती आ, दसदा मैं तुहानू। यार तू ओए हनीफ डड्डू साहब नू कॉल मलाई। यार मेरे ना सीधी तरह गल करो, आ जान गया काम ना करो, मैं मुकरन नहीं देना, 17,500 रुपया दिता। अच्छा पहले मैनू ये दसो भी फिरनी दे विच केड़ा बंदा हरिया मिर्चा पाउंदा? यार चंगा नहीं, सगो फिरनी टुरनी हो गई है, तू है कौन है? तूने फोन किया भाई? हनीफ डड्डू। ओ यार केड़ा डड्डू है भाई, डड्डू मेरे ते चिकड़ लगा वेख लिया, डड्डू डड्डू वैसे तुसी डड्डू नहीं ताडा ना? ओ नहीं, तू कितने फूकू यार, कौन बंदा कितने की था फोन तू? ए जिथे तुसी अज देगा दा बेड़ा गर्क करके 17,500 रुपया हराम कमा के आ गए तुसी अज। नजायज कर गया मेरे नाल, हद हुंदी आ भाजी, बच्चियां नूं हराम नहीं खवाईदा। अल्लाह को डरो भाई, माहे रमजान दा महीना की फुल फुल जी गल्लां करी। माहे डड्डू, ओ डड्डू मेरी गल सुन ला, तू गलत नंबर मला बैठे हो किते। डड्डू मैं नंबर नहीं गलत मलाया, डड्डू मेरी गल सुन ला, मैं तैनूं छप्पड़ चो कढ के ना तत्ते टीन दे किते टीन दे गरम टीन दे उत्ते रख देना। कसम जी मैनूं पता लग जाए ना भी तू डड्डू डड्डू करना, मैं जंप मार के तुहाडी छप्पड़ी पाड़ देनी है, तैनूं समझ नहीं आ रही तू फोन किथे कीता। अच्छा मैनूं ये दसो पहले, मिठे चौलां दे उत्ते किहड़ा बंदा मसाला छिड़कदा? यार यार तू इत वजी जिन्ने पकाया ते सिर ते बाला वजा जिन्ने पाता मिठे चौलां जिन्ने पकाया उन्नू ही कह रहा कौन भाई मैनू ए। यार तू जद्दी पुछती नाई नी?
ਭਾਈ ਜਾਣ ਦੇ ਮੈਂ ਕਦੋਂ ਤੇਰੀਆਂ ਝੰਡੀਆਂ ਲਾਉਂਦਾ ਰਿਹਾ ਤੈਨੂੰ ਕੀ ਹੋਇਆ ਤੈਨੂੰ ਯਾਰ ਕੌਣ ਬੰਦਾ ਭਾਜੀ ਮੇਰੀ ਗੱਲ ਸੁਣ ਡੱਡੂ ਸਾਹਿਬ ਡੱਡੂ ਸਾਹਿਬ ਜ਼ਿਆਦ ਮੈਂ ਤੁਹਾਡੀ ਇੱਜ਼ਤ ਕਰ ਰਿਹਾ ਡੱਡੂ ਸਾਹਿਬ ਕਾਹਦਾ ਵੀ ਡੱਡੂ ਕਿਹੜਾ 18ਵੇਂ ਗ੍ਰੇਡ ਦਾ ਹੁੰਦਾ ਜਿਹਨੂੰ ਸਾਹਿਬ ਕਹੀ ਜਾਂਦਾ ਡੱਡੂ ਸਾਹਿਬ ਡੱਡੂ ਸਾਹਿਬ ਡੱਡੂ ਸਾਹਿਬ ਭਰਵਈਆ ਸਾਹਿਬ ਹੁੰਦੇ ਡੱਡੂ ਸਾਹਿਬ ਇਹ ਕਿਹੜਾ ਨਾਮ ਡੱਡੂ ਸਾਹਿਬ ਦੀ ਇਹਦੀ ਕਿਹੜੀ ਤੁਸੀਂ ਡੱਡੂ ਸਾਹਿਬ ਡੱਡੂ ਤੂੰ ਮੇਰੇ ਖਿਆਲ ਤੂੰ ਪਹਿਲੀ ਵਾਰੀ 17,500 ਖਰਚਿਆ ਤੇਰਾ ਦਿਮਾਗ ਚੱਲ ਗਿਆ ਤੇ ਜਦੋਂ ਪੈਸੇ ਫੜ ਗਏ ਤਾਂ ਬਰਾਬਰ ਕਰ ਲਿਆ ਭਾਈ ਉਹ ਗਲਤ ਨੰਬਰ ਬਣਾ ਬੈਠਾ ਯਾਰ ਤੂੰ ਭਾਈ ਉਹ ਯਾਰ ਗਲਤ ਨੰਬਰ ਨੀ ਮੈਂ ਬੋਲਾ ਡੱਡੂ ਫੋਨ ਨਾ ਬੰਦ ਕਰੀ ਉਹ ਭਾਈ ਡੱਡੂ ਮੈਂ ਤੈਨੂੰ ਦੱਸਦਾ ਈ ਇੱਥੇ ਸਲਾਹ ਲਓ ਮੇਰੀ ਗੱਲ ਸੁਣ ਲਾ ਮੈਂ ਅਫਤਾਰੀ ਕਰਾਈ ਆ ਸਾਰਾ 30-35 ਬੰਦੇ ਲਾਂ ਤਾਨ ਕਰਕੇ ਗਏ ਮੇਰੀ ਤੇਰੀ ਵਜ੍ਹਾ ਤੋਂ ਤੂੰ ਅਫਤਾਰੀ ਕਰਾਈ ਆ ਨਾ ਮੈਂ ਤੇਰੀ ਗ੍ਰਿਫਤਾਰੀ ਕਰਾ ਲੈਣੀ ਮੈਂ ਤੈਨੂੰ ਦੱਸਾਂ ਤੂੰ ਤੈਨੂੰ ਪਤਾ ਨਹੀਂ ਕਿਵੇਂ ਗੱਲ ਕਰ ਰਹੇ ਉਹ ਹੱਸਣਿਆ ਤੂੰ ਜੇ ਤੈਨੂੰ ਡੱਡੂ ਤੋਂ ਪ੍ਰੋਬਲਮ ਆ ਮੈਂ ਤੈਨੂੰ ਕੋਈ ਲਾਲ ਭੱਬੂ ਕਹਿ ਲੈਣਾ ਲੇਕਿਨ ਤੂੰ ਮੰਨ ਜਾ ਕੇ ਤੂੰ ਜ਼ਿਆਦਤੀ ਕਰਕੇ ਗਿਆ ਉਹ ਤੂੰ ਜਾਣਦੇ ਹੀ ਯਾਰ ਤੇਰੀ ਮਿਹਰਬਾਨੀ ਸਾਰੀਆਂ ਤੈਨੂੰ ਮਤਲਬ ਜ਼ਮੀਨ ਤੇ ਰੜਨ ਵਾਲੀਆਂ ਚੀਜ਼ਾਂ ਯਾਦ ਹੈ ਡੱਡੂ ਡੱਡੂ ਨੀ ਕਹਿੰਦਾ ਕੱਛੂ ਕੁੰਮਾ ਕਹਿ ਲੈਣਾ ਹੁਣ ਮੰਨ ਜਾ ਅੱਛਾ ਬਸ ਪਾਣੀ ਚੋਂ ਨਾਲ ਮੈਨੂੰ ਨਿਕਲ ਨਹੀਂ ਅੱਜ ਉੱਥੇ ਰੱਖ ਮੈਨੂੰ ਹੈ ਉਹ ਭਾਈ ਜਾਨ ਨੰਬਰ ਵੇਖੋ ਤੁਸੀਂ ਕਿਤੇ ਗਲਤ ਬੁਲਾ ਬੈਠੇ ਹੋ ਖੁਦਾ ਦਾ ਵਾਸਤਾ ਜੀ ਟਾਈਮ ਵੇਖੋ ਕੀ ਹੋ ਰਿਹਾ 17:30 ਅੱਛਾ ਮੈਨੂੰ ਇੱਕ ਸਿਰਫ ਇੱਕ ਗੱਲ ਦਾ ਜਵਾਬ ਦੇ ਦੇ ਮੈਨੂੰ ਬਸ ਡੱਡੂ ਇੱਕ ਗੱਲ ਦਾ ਜਵਾਬ ਦੇ ਦੇ ਡੱਡੂ ਇੱਕ ਤੁਹਾਨੂੰ ਸਾਫ ਜਵਾਬ ਹੈ ਯਾਰ ਉਹ ਨਹੀਂ ਡੱਡੂ ਇੱਕ ਗੱਲ ਦਾ ਜਵਾਬ ਦੇ ਦੇ ਤਲਕ ਸੀ ਤੇਰੇ ਨਾਲ ਮੈਨੂੰ ਵੱਡੇ ਭਾਈ ਨੇ ਕਿਹਾ ਡੱਡੂ ਨੂੰ ਹੀ ਬੁਲਾਉਣਾ ਉਹਦੇ ਕੋਈ ਰੋਟੀ ਪਕਾਉਣੀ ਆ ਮੈਂ ਕਿਹਾ ਪਤਾ ਨਹੀਂ ਕੀ ਨਾਂ ਕਹਿੰਦਾ ਜੀ ਹਿੰਦ ਸਿੰਧ 'ਚ ਨਾਂ ਜੀ ਇੱਦਾਂ ਦੀ ਰੋਟੀ ਪਕਾਉਂਦਾ ਥੱਲੇ ਅੱਗ ਵੀ ਨਹੀਂ ਬਾਲਦਾ ਉੱਤੋਂ ਸਾਲਣ ਪੱਕ ਜਾਂਦਾ ਏਡੀ ਤਰੀਫ ਕਿਹੜਾ ਡੱਡੂ ਜਿਹੜਾ ਹਿੰਦ ਸਿੰਧ 'ਚ ਨਾਂ ਡੱਡੂ ਨੇ ਜੰਗਾਂ ਲੜੀਆਂ ਵੀ ਉਹਦਾ ਹਿੰਦ ਸਿੰਧ 'ਚ ਨਾਂ ਹੈ ਕੀ ਕੀਤਾ ਡੱਡੂ ਯਾਰ ਮੈਨੂੰ ਸਿਰਫ ਇਹ ਦੱਸ ਦੇ ਡੱਡੂ ਕਿ ਚੌਰਸ ਨਾਨ ਕਿਹੜੇ ਹੁੰਦੇ ਆ ਦੱਸ ਹੈ ਚੌਰਸ ਨਾਨ ਕਿਹੜੇ ਹੁੰਦੇ ਚੌਰਸ ਤਿੰਨ ਨੁਕਰੀ ਨਾਨ ਚਾਰ ਨੁਕਰੀ ਨਾਨ ਖੁਦਾ ਦੂਰੋਂ ਇੰਜ ਲੱਗਦਾ ਸੀ ਤਾਰੇ ਡਿੱਗੇ ਆ ਅੱਲਾ ਮਾਫੀ ਦੇਵੇ ਕੋਈ ਐਨੋ ਨਾਨ ਇੰਜ ਲੱਗਦਾ ਕੋਈ ਨਾਨ ਇੰਜ ਬਣਾਏ ਚਾਰ ਨੁਕਰੀ ਨਾਨ ਕੌਣ ਬਣਾ ਗਿਆ ਬਾ ਤੂੰ ਲੈ ਕੇ ਆਇਆ ਡੱਡੂ ਹੁਣ ਨਾ ਮੁੱਕਰ 17,500 ਤੋਂ ਤੇਰਾ ਇਮਾਨ ਡੋਲ ਗਿਆ ਓਏ ਤੇਰੀ ਮੌਲਾ ਤੇਰੀ ਸ਼ਕਲ ਪੂਰੀ ਕੁੱਲ ਕਾਇਨਾਤ ਖਰਾਬ ਹੋ ਗਈ ਤੇਰੀ ਮਸ਼ੀਅਤ ਖਰਾਬ ਕਰਤੀ 17,500 ਉਹ ਮੈਂ ਤੇਰਾ 17,500 ਦੇਣਾ ਭਾਈ ਖੁਦਾ ਦਾ ਵਾਸਤਾ ਜਾਣਦੇ ਯਾਰ ਤੂੰ ਮੈਂ ਤੈਨੂੰ ਈਜ਼ੀ ਪੈਸਾ ਦੇਣਾ ਜੇ ਤੇਰੇ ਚ ਐਡੀ ਗੈਰਤ ਆ ਨਾ ਤੇ ਤੂੰ 17,500 ਮੋੜ ਲੈ ਈਜ਼ੀ ਪੈਸਾ ਦੇਣਾ ਤੇ ਤੂੰ ਈਜ਼ੀ ਸਾਹ ਪਤਾ ਕਿਵੇਂ ਲੈਣ ਡਿਆ 17,500 ਕਰ ਕੇ ਕਮਾਲ ਕਰ ਰਿਹਾ ਯਾਰ ਤੂੰ ਯਾਰ ਡੱਡੂ ਸਾਨੂੰ ਹਸਾ ਨਾ ਅਸੀਂ ਕਾਮੇਡੀਅਨ ਨੂੰ ਫੋਨ ਨਹੀਂ ਕੀਤਾ ਅਸੀਂ ਨਾਈ ਨੂੰ ਫੋਨ ਕੀਤਾ ਉਹ ਕਿਹੜਾ ਨਾਈ ਓ ਭਾਈ ਯਾਰ ਤੂੰ ਡੱਡੂ ਨਹੀਂ ਬੋਲਦਾ ਯਾਰ ਮੈਨੂੰ ਮਾਫੀ ਦੇ ਦੇ ਤੂੰ ਡੱਡੂ ਆ ਉਹ ਮੈਂ ਓ ਯਾਰ ਖੁਦਾ ਦਾ ਵਾਸਤਾ ਮੈਂ ਨਹੀਂ ਡੱਡੂ ਆ ਭਾਈ ਤੂੰ ਕਿਉਂ ਮੇਰੇ ਪੇਸ਼ ਪੈ ਗਿਆ ਡੱਡੂ ਡੱਡੂ ਕਿਹੜਾ ਡੱਡੂ ਵੇਖ ਬੈਠਾ ਭਾਈ ਅੱਛਾ ਇਹ ਕਿੰਨੇ ਨਾਮ ਮਿਹਰਬਾਨੀ ਇਹ ਨਾਮ ਕਿੰਨੇ ਰੱਖਿਆ ਤੇਰਾ ਚੱਲ ਇਹ ਦੱਸ ਦੇ ਮੈਂ ਤੈਨੂੰ 17,500 ਛੱਡ ਦੂੰ ਇਹ ਮੈਨੂੰ ਜਿਹਨੇ ਨਾਂ ਰੱਖਿਆ ਮੈਨੂੰ ਉਹਦਾ ਪਤਾ ਮੈਂ ਪਹਿਲੇ ਉਹਨੂੰ ਚਪੇੜਾ ਮਾਰਦਾ ਭਾਈ ਤੈਨੂੰ ਟੱਕਰਾ ਮਾਰਦਾ ਮੈਂ ਤੈਨੂੰ ਕਹਿੰਦਾ ਮੈਂ ਡੱਡੂ ਨੂੰ ਪਹਿਲੇ ਨੰਬਰ ਤੇ ਵੇਖ ਲਾ ਤੂੰ ਕੀਤਾ ਕਿੱਥੇ ਉਹ ਯਾਰ ਮੇਰੇ ਵੱਡੇ ਭਾਈ ਨਾਲ ਗੱਲ ਕਰ ਜ਼ਰਾ ਯਾਰ ਜਿਹਨੇ ਬੁਲਾਇਆ ਤੈਨੂੰ ਬਗੈਰ ਦੱਸ ਛੋਟਾ ਹੀ ਏਡਾ ਮਾਸ਼ਾਅੱਲਾ ਨਾ ਲੈ ਕੇ ਤੇ ਵੱਡੇ ਨਾਲ ਕੀ ਗੱਲ ਕਰਨੀ ਕਰ ਹਲੋ ਹਲ ਵੱਡਾ ਵੀ ਤਕਲੀਫ ਸੀ ਹੈ ਪਾਸ਼ ਸੀਫ ਡੱਡੂ ਉਹ ਫਿਟ ਉਹ ਕਿਹੜਾ ਡੱਡੂ ਆ ਭਾਈ ਯਾਰ ਮੈਨੂੰ ਇਹ ਦੱਸ ਆ ਮੈਂ ਹੁਣ ਨਿੱਕੇ ਨਾਲ ਗੱਲ ਕਰਨ ਡਿਆ ਸੀ ਰੌਲਾ ਬਣ ਗਿਆ ਇੱਥੇ ਸਾਰੀ ਇਫਤਾਰੀ ਜਿਹੜੀ ਦਰਮ ਬਰਮ ਹੋ ਗਈ ਸਾਡੀ ਉਹ ਤੁਸੀਂ ਮੈਨੂੰ ਇਹ ਦੱਸੋ ਵੀ ਆ ਮਿੱਠਿਆਂ ਚੌਲਾਂ 'ਚ ਗੰਢੇਰੀਆਂ ਕੌਣ ਪਾਉਂਦਾ ਸ਼ਾਬਾਸ਼ ਇੱਥੇ ਦਾ ਤਜਰਬਾ ਕਰ ਗਿਆ ਇੱਥੇ ਦੀ ਡੱਡੂ ਮੁੱਕਰਨ ਨਹੀਂ ਦੇਣਾ ਇਹ ਮੇਰੇ ਚਾਚੇ ਨਾਲ ਗੱਲ ਕਰ ਚਾਚਾ ਬੋਲ ਜ਼ਰਾ ਹਾਂ ਵੀ ਡੱਡੂ ਆ ਕਿਹੜੀ ਹਰਕਤ ਕਰ ਗਿਆ ਵੀ ਤੂੰ ਹੈਂ ਇਹ 17,500 ਖਰਚ ਕੇ ਪੂਰਾ ਖਾਨਦਾਨ ਸੁੱਤਾ ਨਹੀਂ ਮੇਰਾ ਖਿਆਲ ਤੂੰ ਸਾਰੇ ਇਕੱਠੇ ਬੈਠੇ ਹੋ ਅੱਜ ਮੇਰੇ ਖਿਆਲ ਅਫਸੋਸ ਹੀ ਚੱਲੇਗਾ ਕੋਈ 7 ਕੁ ਦਿਨ ਤੁਹਾਡਾ 17,500 ਦਾ ਉਹ ਡੱਡੂ ਓਏ ਉਹ ਛੇਰ ਓਏ ਡੱਡੂ ਓਏ ਓਏ ਗੱਲ ਸੁਣ ਇਹ ਦਾ ਤੈਨੂੰ ਡੱਡੂ ਨਾਲ ਪਿਆਰ ਡੱਡੂ ਚਾਚਾ ਤੂੰ ਮੈਨੂੰ ਕਹਿਣਾ ਸਨਾ ਕਿ ਕਿਹੜਾ ਬੰਦਾ ਦੱਸ ਮੈਂ ਇਹਨੂੰ ਫੜਾ ਆ ਸੀ ਡੱਡੂ ਓਏ ਡੱਡੂ ਤੇਰਾ ਕਲਾਸ ਫੈਲੋ ਓਏ ਡੱਡੂ ਓਏ ਓ ਡੱਡੂ ਕੋ ਹਈਆ ਅਗਰ ਕਸਟਡ ਚ ਕਿਹੜਾ ਪਕੌੜੇ ਪਾਉਂਦਾ ਈ ਕੀ ਹਰਕਤ ਕਰ ਗਿਆ ਤੂੰ ਡੱਡੂ ਫਿਟੇ ਬੂ ਤੁਹਾਡਾ ਮੇਰਾ ਵੀ ਦਿਲ ਚੜਾ ਰਿਹਾ ਕਸਟਡ ਚ ਪਕੌੜੇ ਪਾ ਤੇ ਦਸੀ ਆ ਉਹ ਕਿਹਦੀਆਂ ਤੁਸੀਂ ਐਡਮਾਂ ਲੈ ਕੇ ਬੈਠੋ ਭਾਈ ਕੌਣ ਹੋ ਆ ਦੇਖ ਡੱਡੂ ਮਿੱਠੇ ਚੌਲਾਂ ਚ ਭੈਂਟੇ ਪਾ ਗਿਆ ਤੂੰ ਕੌਣ ਕਰਦਾ ਹਰਕਤ ਡੱਡੂ ਸ਼ਾਬਾਸ਼ ਵੀ ਹੈ ਉਹ ਡੱਡੂ ਓਏ ਮਿੱਠੇ ਚੌਲਾਂ ਚ ਕਰਕੇ ਦੂਰੋਂ ਤਨ ਨਜ਼ਰ ਆ ਰਹੇ ਜਗਦੇ ਵਿੱਚ ਭੈਂਟੇ ਫਿਰ ਰਹੇ ਵਿੱਚ ਖੁੱਤੀ ਵਾ ਦਿਓ ਤਾਂ ਕਿ ਭੈਂਟੇ ਸਰਦੇ ਚ ਵੜ ਜਾਣ ਸਾਰੇ
ਕੌਣ ਹੋਏ ਤੁਸੀਂ ਓ ਯਾ ਮੇਰੇ ਮਾਮੂ ਨਾਲ ਗੱਲ ਕਰ ਟੱਟੂ ਦੱਸ ਮਾਮੂ ਜੀ ਗੱਲ ਕਰੋ ਓ ਭਾਈ ਗੜਾਗੜਾ ਓ ਭਾਈ ਗੜਾਗੜਾ ਕਰਕੇ ਜਿਹੜੇ ਕੋ ਰਹਿ ਗਏ ਨਾ ਰਿਸ਼ਤੇਦਾਰ ਹੈਦਰਾਬਾਦ ਕਰਾਚੀ ਇਹਦੇ ਟੋਬਾ ਟਿਕਸਨ ਜਿੱਥੇ ਕਿ ਇਧਰ ਰਿਸ਼ਤੇਦਾਰ ਨੇ ਇਧਰ ਕਿਤੇ ਕੋਟੇ ਸਾਰਿਆਂ ਨੂੰ ਸਾਡੇ ਲੱਗੇ 17,500 ਲੱਗ ਗਿਆ ਜ਼ਰਦਾ ਗਲਤ ਪਾ ਆ ਗਿਆ ਡੱਡੂ ਡੱਡੂ ਮੇਰੀ ਗੱਲ ਸੁਣ ਲਾ ਤੂੰ ਜਾਣ ਲੱਗਿਆ ਉਹ ਦੇਗਾਂ ਦੇ ਥੱਲੇ ਇੱਟਾਂ ਵੀ ਨਾਲ ਲੈ ਗਏ ਆ ਇੱਟਾਂ ਅਸੀਂ ਨਾਲ ਦੇ ਘਰੋਂ ਚੁੱਕ ਲੈਂਦੀ ਉਹ ਕਹਿੰਦਾ ਜੀ ਸਾਡੀਆਂ ਇੱਟਾਂ ਵੀ ਡੱਡੂ ਨਾਲ ਲੈ ਗਿਆ ਫਿਟੋ ਮੀਟਾ ਮੈਂ ਜ਼ਰਦਾ ਉੱਚਾ ਕਰਾਣਾ ਇੱਟਾਂ ਨਾਲ ਲੈ ਗਿਆ ਕੀ ਕਰ ਰਿਹਾ ਤੂੰ ਕੌਣ ਜਾ ਰਿਹਾ ਓ ਡੱਡੂ ਨਾਲ ਭਾਈ ਗੜਾਗੜਾ ਭਾਈ ਗੜਾਗੜਾ ਓ ਕੌਣ ਹੈ ਭਾਈ ਭਾਈ ਗੜਾਗੜਾ ਹੈਲੋ ਮੈਂ ਤਾਂ ਕਰਾਣਾ ਵਾ ਪਰਚਾ ਮੈਂ ਤਾਂ ਪਰਚਾ ਕਰਾਣਾ ਹੁਣ ਤੂੰ ਕੌਣ ਹੈ ਗੜਾਗੜਾ ਭਾਈ ਹੈ ਮੈਂ ਇਹਨਾਂ ਦਾ ਮਾਮਾ ਵਾ ਨਹੀਂ ਮੇਰਾ ਵੀ ਤਾਂ ਮਾਮਾ ਹੀ ਹੈ ਹੈ ਮਾਮਾ ਮੇਰੀ ਗੱਲ ਸੁਣ ਬੱਚੇ ਤੇ ਨਾ ਕਰਨ ਰਹੇ ਸ਼ੁਗਲ ਮੈਂ ਸੀਰੀਅਸ ਹਾਂ ਮੇਰੀ ਗੱਲ ਸੁਣ ਸੀਰੀਅਸ ਹੋ ਜ਼ਰਾ ਸੀਰੀਅਸ ਹੋ ਮੈਂ ਤੇਰੀ ਗੱਲ ਸੁਣ ਕੈਂਸਰ ਕਰਾ ਲਾਂ ਪਹਿਲੇ ਮੈਂ ਜਿੱਥੋਂ ਵੀ ਬੋਲ ਰਿਹਾ ਤੇਰੇ ਕੋਲ ਮਿੰਟਾਂ 'ਚ ਪਹੁੰਚਾਂਗੇ ਇਸ ਗੱਲ ਨੂੰ ਛੱਡ ਦੇ ਤੂੰ ਤੇਰੀ ਇੰਨੀ ਡੱਡੂ ਆਪਣਾ ਬੰਦਾ ਵਾ ਯਾਰ ਫਿਰ ਵੀ ਇਹਨੂੰ ਕੰਮ ਪੈਣਾ ਸਾਨੂੰ ਫਿਰ ਵੀ ਇਹਦੇ ਨਾਲ ਪਰਚਾ ਕਰਾਉਣਾ ਵਾ ਚੌਲਾਂ 'ਚੋਂ ਪਿੱਛ ਨਹੀਂ ਕੱਢੀ ਓ ਯਾਰ ਮੇਰੀ ਗੱਲ ਸੁਣ ਲਾ ਚੌਲਾਂ 'ਚ ਤੂੰ ਚੌਲ ਪਹਿਲੇ ਪੁਣੇ ਨਹੀਂ ਸੀ ਡੱਡੂ ਵਿੱਚੋਂ ਅੱਧੀ ਅੱਧੀ ਇੱਟ ਨਿਕਲਣ ਦੇ ਏਡੇ ਵੱਡੇ ਰੋਡ ਵਿੱਚ ਹੀ ਮੈਂ ਜਿੱਥੇ ਲੈਂਟਰ ਪੈਂਦੇ ਉੱਥੇ ਪਕਾ ਦਿੱਤੇ ਨੇ ਵੀ ਅੱਜ ਦੀ ਇੱਟ ਹੋਈ ਹੈ ਪੱਠੇ ਤੇ ਬਣਾ ਦਿੱਤੀ ਤੁਹਾਡੀ ਦੇਖ ਮੈਂ ਅੱਧੀ ਇੱਟ ਰਹੀ ਯਾਰ ਕੌਣ ਵੀ ਮਜ਼ਾਕ ਕਰੀ ਯਾਰ ਕੌਣ ਹੈ ਸ਼ੁਗਲ ਛੱਡ ਦੇ ਤੂੰ ਮੈਨੂੰ ਦੱਸ ਕਿੱਥੇ ਆ ਮੁੰਡਾ ਆਉਂਦਾ ਤੇਰੇ ਕੋਲ ਪੈਸੇ ਲੈ ਜਾਂਦਾ ਵਾ ਕੋਈ ਮਸਲਾ ਬਣਿਆ ਫੇਰ ਨਾ ਤੂੰ ਕਹੀਂ ਸਾਨੂੰ ਨਹੀਂ ਨਹੀਂ ਅਸੀਂ ਪੈਸੇ ਨਹੀਂ ਲੈਣੇ ਹੁਣ ਅਸੀਂ ਇੰਤਕਾਮ ਲੈਣਾ ਵਾ ਚਲੋ ਅਸੀਂ ਇਹਦੇ ਰਿਸ਼ਤੇਦਾਰਾਂ ਨੂੰ ਇਦਾਂ ਦੀ ਰੋਟੀ ਖਵਾਵਾਂਗੇ ਇਹਨੂੰ ਪਤਾ ਲੱਗੇ ਕਿਦਾਂ ਜ਼ਲਾਲਤ ਹੁੰਦੀ ਆ ਡੱਡੂਏ ਮਾਸ਼ਾਅੱਲਾ ਵੀ ਨਵਾਂ ਇੰਤਕਾਮ ਸੁਰਿਆ ਵੀ ਦੇਖਦਾ ਇੰਤਕਾਮ ਸ਼ੁਰੂ ਹੋ ਗਿਆ ਤੇਰਾ ਜੀ 13,000 ਰੁਪਏ ਦੇ ਵਿੱਚ ਐਡਾ ਸੋਹਣਾ ਨਾਈ ਆ ਰਿਹਾ ਸੀ ਆ ਚਾਚੇ ਦਾ ਬੇੜਾ ਕਰ ਖੋਇਆ ਇਹਨੇ ਤੈਨੂੰ ਫੋਨ ਕੀਤਾ ਤੇ 17,500 ਰੁਪਏ ਉੱਤੋਂ ਤੂੰ ਮੁੱਕਰ ਗਿਆ ਜਾ ਕੇ ਔਰ ਮੈਨੂੰ ਪਤਾ ਲੱਗਾ ਤੂੰ 5-7 ਛਾਪਰ ਭਰ ਕੇ ਵੀ ਨਾਲ ਲੈ ਗਿਆ ਸਾਲਨ ਦੇ ਚੌਲਾਂ ਦੇ ਵਾ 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 ਮਾਸ਼ਾਅੱਲਾ ਐਡੇ ਤੁਸੀਂ ਸਖੀ ਮੈਨੂੰ ਲੱਗਦਾ ਤੁਸੀਂ ਰੋਜ਼ਾ ਰੱਖ ਕੇ ਨਹੀਂ ਖੋਲਿਆ ਜਿੱਡੇ ਤੁਸੀਂ ਤੜਫੇ ਉਹ ਕੌਣ ਹੋ ਯਾਰ ਚਲੋ ਠਹਿਰੇ ਮੇਰੀ ਗੱਲ ਸੁਣੋ ਭਾਜੀ ਮੇਰੀ ਗੱਲ ਤੁਹਾਡੀ ਆਵਾਜ਼ ਅੱਛਾ ਸਾਨੂੰ ਪੁੱਛੀ ਜਾਂਦੇ ਕੌਣ ਆ ਤੇ ਆਪਣਾ ਹੀ ਦੱਸ ਦਿਓ ਵੀ ਮੈਂ ਡੱਡੂ ਨਹੀਂ ਮੈਂ ਆ ਵਾਂ ਓ ਯਾਰ ਮੈਂ ਡੱਡੂ ਨਹੀਂ ਭਾਈ ਤੈਨੂੰ ਮੈਂ ਤੁਸੀਂ ਗਲਤ ਮਿਲਾ ਬੈਠੇ ਭਾਈ ਜੀ ਭਾਈ ਤੂੰ ਕੌਣ ਆ ਤੂੰ ਕੌਣ ਆ ਭਾਈ ਆਪਣਾ ਨਾਂ ਦੱਸ ਦੇ ਨਾ ਡੱਡੂ ਨਹੀਂ ਤੇ ਕੌਣ ਆ ਤੂੰ ਮੇਰਾ ਨਾਂ ਪੁੱਛ ਕੇ ਕੀ ਲੈਣਾ ਮੇਰੇ ਕੋਲੋਂ ਕੀ ਲੈਣਾ ਭਾਈ ਜਾਨ ਤੁਹਾਨੂੰ ਪਤਾ ਹੀ ਨਹੀਂ ਮੈਂ ਕੌਣ ਬੋਲਣ ਡਿਆ ਤੁਸੀਂ ਮੈਂ ਤੇ ਯਾਰ ਮੈਂ ਕਿੱਥੇ ਤੇ ਫਲਾਣਾ ਕਿੱਥੇ ਨਸੀਬਾਂ ਵਾਲੇ ਹੋ ਤੁਹਾਡੇ ਦਰਦੇ ਤੋਂ ਦੀਟ ਨਿਕਲ ਆਈ ਕੋ ਟੇਠਾ ਕਿਸਮ ਦਾ ਨਾਈ ਬੁਲਾ ਲਿਆ ਉਹਨੇ ਰਿਸ਼ਤੇਦਾਰਾਂ 'ਚ ਵੀ ਜ਼ਲੀਲ ਕਰਾਤਾ ਉਹਨੇ ਸਾਲਣ ਵੀ ਖਰਾਬ ਕਰਤਾ ਉਹਨੇ ਬੇੜਾ ਗਰਕ ਕਰ ਕਰਾਤਾ ਉੱਤੋਂ ਸਾਨੂੰ ਜੁਗਤਾਂ ਕਰਨ ਦਿਆ ਮੇਰੇ ਖਿਆਲ ਜਾਂਦਾ ਕੋਈ ਛੋਟਾ ਜਿਹਾ ਬੰਬ ਚਲਾ ਗਿਆ ਤੁਹਾਡੀ ਦੇਖ ਜਿੰਨਾ ਕੁਛ ਤੁਹਾਡੀ ਦੇਖ ਚੋਂ ਬਰਾਮਦ ਹੋ ਰਿਹਾ ਖੁਦਾ ਦਾ ਵਾਸਤਾ ਯਾਰ ਤੁਸੀਂ ਫਜ਼ੂਲ ਤੰਗ ਨਾ ਕਰੋ ਡੱਡੂਏ ਤੇਰੀ ਮਿਹਰਬਾਨੀ ਓਏ ਫਿਟੇ ਮੂੰਹ ਓਏ ਬਾਹਰ ਹੋ ਤੁਸੀਂ ਓਏ ਨਹੀਂ ਸੋਹਣੀ ਕਿੱਦਾਂ ਕਹਿੰਦਾ ਡੱਡੂਏ ਉਮਰ ਓਏ ਡੱਡੂਏ ਡੱਡੂਏ ਲੱਗਦਾ ਪੜਵਈਆ ਵੀ ਡੱਡੂਏ ਏਡੇ ਲਾੜ ਡੱਡੂ ਚੱਲ ਯਾਰ ਅਸੀਂ ਮਾਫ਼ ਕਰ ਦਿਆਂਗੇ ਤੈਨੂੰ ਸਾਡੇ ਸਾਰਿਆਂ ਕੋਲ ਮਾਫ਼ੀ ਮੰਗ ਲਾ ਬਸ ਤੂੰ ਉਹ ਕਾਹਦੇ ਲਈ ਤੇਰੇ ਕੋਲ ਮਾਫ਼ੀ ਮੰਗ ਲੈ ਏਡੇ ਤੂੰ ਇਲੈਕਸ਼ਨ ਕਮਿਸ਼ਨ ਮਾਫ਼ੀ ਮੰਗ ਲੈ ਮੰਗ ਡੱਡੂਏ ਡੱਡੂਏ ਲੈ ਡੱਡੂ ਤੁਹਾਡੇ ਅਚੜ ਵੀ ਦੇਖਾਂ ਸੁਰਮਾ ਹੀ ਪਾਓ ਡੱਡੂਏ ਸਕੂਲ ਨਹੀਂ ਜਾਣਾ ਮੇਰੇ ਪੁੱਤ ਨੇ ਏ ਡੱਡੂਏ ਫਸਟ ਹੈ ਨਾ ਮੇਰੇ ਪੁੱਤ ਨੇ ਹੈ ਡੱਡੂ ਨਾ ਹੋਏ ਉਹ ਨਾ ਬਸ ਕਰ ਡੱਡੂਏ ਓਏ ਡੱਡੂ ਓਏ ਡੱਡੂ ਖਟਿਆਂ ਲੈ ਖੁਦਾ ਦੀ ਕਸਮ ਤੇਰੇ ਦਿਲ ਕਰਦੇ ਵਿੱਚੋਂ ਟੱਕਰ ਬਾਰਾ ਕੌਣ ਹੀ ਹਰੇ ਪੁੱਤ ਓਏ ਲੱਡੂ ਓਏ ਡੱਡੂ ਪੇੜੇ ਮਾਰਨੇ ਡੱਡੂ ਪੇੜੇ ਜਿਹੜੇ ਹੁੰਦੇ ਨੇ ਡੱਡੂ ਵਾਲੇ ਓਏ ਸਾਤਾ ਹੀ ਓਏ ਓ ਕੌਣ ਯਾਰ ਤੁਸੀਂ ਤਾਂ ਟੰਗ ਕਰ ਜਾਂਦੇ ਭਾਈ ਓ ਭਾਜੀ ਸਜਾ ਜਾ ਨਹੀਂ ਬੋਲ ਰਿਹਾ ਫੈਸਲਾ ਬਾਦੋ ਭਾਜੀ ਅਈਆ ਯਾਰ ਜਾਨੀ ਤੁਸੀਂ
ਕਮਾਲ ਕਰ ਰਹੇ ਯਾਰ ਤੂੰ ਦੇਖ ਮੈਂ ਕਿਹਾ ਪਤਾ ਕੌਣ ਯਾਰ ਭਾਜੀ ਸਾਡੀ ਯਾਰ ਭਾਜੀ ਕੀ ਹਾਲ ਚਾਲ ਆ ਤੁਸੀਂ ਸੁਣਾਓ ਕੌਣ ਕੌਣ ਬੈਠਾ ਪਿੱਛੇ ਡੱਡੀ ਹੋਏ ਭਾਜੀ ਇਹ ਨਾ ਇਹ ਸੋਹਣੀ ਸੀ ਸੋਹਣੀ ਤੁਹਾਨੂੰ ਕਹਿ ਰਿਹਾ ਸੀ ਕਈ ਤਰ੍ਹਾਂ ਸੋਹਣੀ ਡੱਡੂ ਓਏ ਇਹ ਸੋਹਣੀ ਮੈਂ ਆਨਾ ਓਏ ਹੁਣ ਮੈਂ ਤੇਰੇ ਨਾਲ ਰਿਹਾ ਕਿੰਨਾ ਓਏ ਡੱਡੂ ਓਏ ਇਹ ਕਿਹੜਾ ਡੱਡੂ ਓਏ ਭਾਜੀ ਤੁਹਾਨੂੰ ਸੁਣਾਓ ਕੀ ਹਾਲ ਤੁਹਾਡੇ ਤੁਸੀਂ ਠੀਕ ਹੈ ਕਰਮ ਭਾਜੀ ਮੌਲਾ ਦਾ ਤੇ ਤੁਸੀਂ ਫੈਸਲਾ ਬਾ ਨਹੀਂ ਆਉਣਾ ਰੋਜ਼ਿਆਂ ਚ ਜੀ ਇਨਸ਼ਾਅੱਲਾ ਮੈਂ ਚੱਕਰ ਲਾਵਾਂਗਾ ਜੀ ਮੈਂ ਜ਼ਰੂਰ ਮੁਲਾਕਾਤ ਕਰਾਂਗਾ ਤੁਸੀਂ ਲਾਹੌਰ ਨਹੀਂ ਆਏ ਮੁਲਾਕਾਤ ਕਦੇ ਕਰਦੇ ਮੈਂ ਤੇ ਮੰਤਰੀ ਮੈਂ ਭਾਜੀ ਆਂਦਾ ਫਰਤਾ ਰੋਸਾਂ ਦਾ ਮੈਂ ਭਾਜੀ ਜ਼ਰੂਰ ਜ਼ਰੂਰ ਆਵਾਂਗਾ ਭਾਜੀ ਜ਼ਰੂਰ ਭਾਜੀ ਕੋਈ ਵਾਕਿਆ ਮਜ਼ੇਦਾਰ ਜਿਹਾ ਸੁਣਾ ਦਿਓ ਕੋਈ ਸੁਣਾ ਦਿਓ ਮਾਨ ਸਾਹਿਬ ਦਾ ਆਪਣਾ ਕਿਸੇ ਦਾ ਲਬੇਲਾ ਸਾਹਿਬ ਦਾ ਕਿਸੇ ਦਾ ਉਹ ਮਸਤਾਨਾ ਸਾਹਿਬ ਤੇ ਮੈਂ ਇੱਥੋਂ ਨਿਕਲੇ ਨਾ ਸਟੂਡੀਓ ਤੋਂ ਹਾਂ ਤੇ ਹਾਲਾਤ ਉਦੋਂ ਮਾੜੇ ਹੁੰਦੇ ਸਨ ਮਤਲਬ ਪੈਸੇ ਮਸਤਾਨਾ ਸਾਹਿਬ ਕੋਲ ਹੁੰਦੇ ਸਨ ਥੋੜੇ ਬਹੁਤੇ ਤੋ ਥੋੜਾ ਪੈਦਲ ਟੁਰਨਾ ਫਿਰ ਗੁਰਸ਼ਾ ਲੈ ਲੈਣਾ ਹੈ ਹਾਂ ਤੇ ਉਹ ਇੱਕ ਦਿਨ ਨਿਕਲੇ ਤੇ ਉਹ ਯਤੀਮ ਖਾਨੇ ਤੋਂ ਅੱਗੇ ਤੱਕ ਚਲੇ ਗਏ ਤੇ ਉਹ ਕਹਿੰਦੇ ਰਿਕਸ਼ਾ ਉਦੋਂ ਉਨੇ ਕੀ ਪੈਸੇ ਸੀ ਉਹ ਸਾਂਭੇ ਜਾਣਾ ਸੀ ਹਾਂ ਉਹ ਪਿੱਛੇ ਰਿਕਸ਼ਾ ਆ ਗਿਆ ਮਾੜਾ ਜਿਹਾ ਮਤਲਬ ਸਾਡਾ ਉਹਦੇ ਨਾਲ ਸੌਦਾ ਤਾਂ ਹੈਗਾ ਸੀ ਉਹਦੇ ਚ ਬਹਿ ਗਏ ਉਹਨੇ ਵੀ ਸ਼ਾਰਟਕੱਟ ਮਾਰਿਆ ਵਿੱਚੋਂ ਲੈ ਕੇ ਨਾ ਕਿਸੇ ਜਗ੍ਹਾ ਤੋਂ ਨਿਕਲ ਕੇ ਤੇ ਅੱਗੇ ਜਿਹੜਾ ਕਿ ਨਾਕਾ ਲੱਗਾ ਨਾਕਾ ਲੱਗਾ ਉਹ ਨਾਕਾ ਲੱਗਾ ਜਿਹੜਾ ਜਿਹਨੇ ਨਾਕਾ ਲਾਇਆ ਸੀ ਨਾ ਉਹ ਖੁਦ ਨਸ਼ੇ ਸੀ ਐਸ ਐਚ ਓ ਸਾਹਿਬ ਜਾਂ ਪਤਾ ਕੀ ਐਸ ਆਈ ਸਾਹਿਬ ਸਨ ਅੱਛਾ ਉਹਨੇ ਸੁਣ ਕੇ ਉੱਪਰ ਦੀ ਹੈਲਪ ਨੀ ਕਿਹੜੇ ਇਲਾਕੇ ਦੇ ਸਰਗੋਧੇ ਦੇ ਮੈਨੂੰ ਕਿੱਧਰ ਦਾ ਸੀ ਉਹਨੇ ਸੁਣ ਵੇਖਦੇ ਗਾ ਤਲੇ ਉਤਰੋ ਤਲੇ ਤਲੇ ਆਓ ਚੁੱਪ ਕਰਕੇ ਕਹਿੰਦਾ ਸਫਾਈ ਕਹਿੰਦਾ ਸਰ ਕੀ ਕਰਨਾ ਗ੍ਰਿਫਤਾਰ ਕਰ ਇਹਨਾਂ ਕੋਲ ਬਿਠਾ ਰਕਸ਼ੇ ਕਹਿੰਦਾ ਸਰ ਰਕਸ਼ਾ ਰਕਸ਼ੇ ਕੋਲ ਗ੍ਰਿਫਤਾਰ ਕਰ ਗ੍ਰਿਫਤਾਰ ਹੋ ਗਏ ਜੀ ਉਹ ਜਾਨੀ ਸਾਹਿਬ 15 ਮਿੰਟਾਂ ਬਾਅਦ ਕਿਤੇ ਵੀ ਆਪਣੀ ਗੱਡੀ ਰੋਕ ਕੇ ਫਿਰ ਤਲੇ ਉਤਰੋ ਤਲੇ ਕਿਦੋਂ ਮੈਂ ਕਹੀ ਐਵਰ ਨੂੰ ਸਟੂਡੀਓ ਹੋਏ ਐਵਰ ਨੂੰ ਸਟੂਡੀਓ ਕਿੱਦੇ ਮੈਂ ਕਿੱਦੇ ਮਿਨਾਰੀਆਂ ਕਿੱਦੇ ਤੁਸਾਂ ਕਿਦੋਂ ਗ੍ਰਿਫਤਾਰ ਕਰ ਵਾਹ ਵਾਹ ਇੱਕ ਰਾਤ ਚ ਇਕੱਲੇ ਬੰਦੇ ਨੇ ਤੁਹਾਨੂੰ 8 ਵਾਰੀ ਗ੍ਰਿਫਤਾਰ ਕੀਤਾ ਉਸੇ ਜੁਰਮ ਚ ਅੱਧਾ ਲਾਹੌਰ ਫਿਰ ਲਿਆ ਤੂੰ ਨਨਾਰੀਆਂ ਕਹਿੰਦਾ ਮੈਂ ਨਨਾਰੀਆਂ ਕਿਤੇ ਐਵਰ ਨੂੰ ਕਿਤੇ ਮੈਂ ਕਿਹਾ ਮਰ ਗਏ ਤਾਂ ਤੰਗ ਆ ਗਏ ਦਿਨ ਚੜ ਗਿਆ ਤੇ ਉਹ ਪੁਲਿਸ ਵਾਲਾ ਐਸ ਪਾਈ ਕਹਿੰਦਾ ਮੁਬਾਰਕ ਹੋ ਤੁਸੀਂ ਬਰੀ ਹੋ ਗਏ ਮੈਂ ਉਹ ਕਿਸ ਤਰ੍ਹਾਂ ਕਹਿੰਦਾ ਸਾਹਿਬ ਬੇਹੋਸ਼ ਹੋ ਗਿਆ ਉਹਨੇ ਪੀਤੀ ਸੀ ਉਹਨੇ ਕਿਹਾ ਸਵੇਰੇ ਡਿੱਗ ਪਿਆ ਦੇਖਣ ਵਾਲੇ ਨੇ ਜਾਨੀ ਸਾਹਿਬ ਦੇ ਚਾਹਣ ਵਾਲੇ ਨੇ ਮੇਰੇ ਵੱਲੋਂ ਸਭ ਨੂੰ ਮਾਹਿਰ ਰਮਜ਼ਾਨ ਮੁਬਾਰਕ ਬਹੁਤ ਸ਼ੁਕਰੀਆ ਜੀ ਵਾਲੀ ਈਦ ਮੁਬਾਰਕ ਅੱਲਾ ਸਭ ਨੂੰ ਆਪਣੇ ਜ਼ੁਮਾਨ ਚ ਰੱਖੇ ਔਰ ਰੋਜ਼ੇ ਰੱਖਣੇ ਨਸੀਬ ਕਰੇ ਔਰ ਮੇਰੇ ਵੱਲੋਂ ਇਹ ਪੈਗਾਮ ਹੈ ਕਿ ਆਪਣੇ ਆਸੇ ਪਾਸੇ ਦੇਖਣਾ ਜਿਹੜੇ ਨਹੀਂ ਰੱਖ ਸਕਦੇ ਰੋਜ਼ੇ ਉਹਨਾਂ ਨੂੰ ਇਫਤਾਰੀ ਕਰਾਓ ਜਿਹਨਾਂ ਦੀ ਮਦਦ ਕਰ ਸਕਦੇ ਹੋ ਮਦਦ ਕਰੋ ਪਲੀਜ਼ ਮਿਹਰਬਾਨੀ ਜੀ ਮੌਲਵੀ ਕਵੀ ਸਾਹਿਬ ਠੀਕ ਹੈ ਬੜੀ ਮਿਹਰਬਾਨੀ ਥੈਂਕ ਯੂ ਸਰ ਥੈਂਕ ਯੂ ਓਕੇ ਓਕੇ ਭਾਜੀ ਓਕੇ ਲਓ ਜੀ ਸਰਦਾਰ ਸਾਹਿਬ ਕਿਆ ਕਹਿੰਦੇ ਸਰਦਾਰ ਬਾਰੇ ਵਾਹ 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 ਸਰਦਾਰ ਸਾਹਿਬ ਜੈਨੂਇਨ ਆਰਟਿਸਟ ਨੇ ਯਾਰ ਸੱਚੀ ਮੁੱਚੀ ਦੇ ਆਰਟਿਸਟ ਨੇ ਵਾਹ ਵਾਹ ਲਓ ਜੀ ਅਗਲੀ ਕਾਲ ਮਿਲਾਉਂਦੇ ਹਾਂ ਲਾਲੇ ਨੂੰ ਆਪਣੇ ਲਾਲਾ ਜੀ ਨੂੰ ਲਾਲੇ ਦਲੀਪ ਨੂੰ ਰੇਸ ਹੀ ਤਾਂ ਕਰਨਾ ਲਓ ਜੀ ਲਾਲਾ ਜੀ ਨੂੰ ਕਾਲ ਮਿਲਾ ਕੇ ਤੇ ਚੇਤਾ ਕਰਦੇ ਠਹਿਰੋ ਸਰ अगर आपको कोरोना वैक्सीन हेलो अस्सलाम वालेकुम जी वालेकुम अस्सलाम भाजन आए नहीं तुसी किथे ओ फतराना लैन है जी फतराना लैन फतराने दा तुसी कहा सी ना मेनू देना ईद ते कौन बोल रहे है भाई जिन्हें देना ਤੁਸੀਂ ਮੇਰੇ ਖਿਆਲ ਤੁਹਾਡੇ ਲਾਗੇ ਕੋਈ ਬੈਠਾ ਤੇ ਤੁਸੀਂ ਉਹਨਾਂ ਨੂੰ ਮੇਰੇ ਖਿਆਲ ਦੱਸਣਾ ਨਹੀਂ ਚਾਹ ਰਹੇ
तो कोई गल नहीं तुसी मतलब मैनू बाद च कॉल कर लेना। तुहाडे नाल गल होई सी, तुसी कहा सी कि मतलब दसना ना किसी नू, तो फतराना जिहड़ा मैनू देना ईद दा, तो वह फिर क्योंकि घर के सारे कह रहे कि इधर देना, तो मैं कहा नहीं जी मेरा एक बंदा तलक आला, तो तुसी इस तरह करो कि इत्थों उठो तो आ जाओ छेती, तो फतराना जिहड़ा ना वह लै जाओ, ताकि फिर वह घर के किसी होर नू ना दे देन। ठीक है जी। जरूरी गल नहीं होंदी, हो सकता ना काम चलदा होवे, लोकी किस्तां ना देंदे हो। यार मेरी गल सुन भाई जी, जी तू बोलदा कौन पिया वा यार, मैं जिन्हें तुहानू फतराना देना बेशुमार भी मैं फतराना वास्ते शर्मिंदा ना होवो, तुसी साइड ते होके मंग लेना मेरे कोई डगल नहीं। ओ यार सानू नहीं चाहिदा भाई। भाजी तुसी किस्तां दा काम नहीं करदे, तुसी कहा सी जी मेरा किस्तां दा काम नहीं सही चल रहा, मैनूं लोकी किस्तां नहीं दे रहे, ते फतराना मैनूं देना। यार तुसी हद नहीं करन दे यार। जनाब मेरी गल सुनो, ਤੁਸੀਂ ਉਹ ਕਿਸ਼ਤਾਂ ਵਾਲੇ ਲਾਲਾ ਜੀ ਨਹੀਂ ਬੋਲ ਰਹੇ ਜਿਨ੍ਹਾਂ ਦੀ ਇੱਥੇ ਐ ਮੈਕਡੋਨਲਡ ਦੇ ਕੋਲ ਕਰਕੇ ਅੱਗੇ ਕਰਕੇ ਦੁਕਾਨ ਆ ਗਲੀ 'ਚ, ਉਹ ਹੀ ਨਹੀਂ ਤੁਸੀਂ? ਹਾਂਜੀ। ਅਤੇ ਭਾਅ ਜੀ ਮੈਂ ਜਦੋਂ ਇੰਨਾ ਕੁਛ ਪੁੱਛਿਆ ਤਾਂ ਫਿਰ ਤੁਹਾਡੀ ਗਲੀ 'ਚ ਵੜ ਕੇ ਸੱਜੇ ਹੱਥ ਦੁਕਾਨ ਨਹੀਂ ਤੁਹਾਡੀ? ਹਾਂਜੀ। ਅਤੇ ਭਾਅ ਜੀ ਫਤਰਾਨਾ ਲਵੋ ਫਿਰ। ਉਹ ਯਾਰ ਅਸੀਂ ਨਹੀਂ ਫਤਰਾਨਾ ਲੈਂਦੇ ਆ ਭਾਈ। ਉਹ ਭਾਅ ਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿ ਰਿਹਾ, ਮੈਂ ਸਮਝ ਸਕਦਾ, ਹੋ ਸਕਦਾ ਤੁਸੀਂ ਲਾਊਡ ਸਪੀਕਰ ਔਨ ਕੀਤਾ ਹੋਵੇ ਜਾਂ ਤੁਹਾਡੇ ਲਾਗੇ ਕੋਈ ਬੰਦਾ ਬੈਠਾ ਹੋਵੇ, ਬੰਦੇ ਦਾ ਭਾਰ ਭਰਨ ਹੁੰਦਾ, ਕੋਈ ਸਫੇਦ ਪੋਸ਼ੀ ਵੀ ਹੁੰਦੀ ਆ। ਬਹਰਹਾਲ ਤੁਸੀਂ ਫੋਨ ਬੰਦ ਮੈਂ ਕਰ ਦਿੰਦਾ, ਤੁਸੀਂ ਸਵੇਰੇ ਆ ਕੇ ਨਾ ਅਤੇ ਹਿਸਾਬ ਦੇ ਨਾਲ ਲੈ ਜਾਣਾ ਫਤਰਾਨਾ, ਨਾਲੇ ਦੋ ਆਪਣਾ ਸੂਟ ਵੀ ਨੇ ਵੱਡੇ ਭਾਈ ਦੇ ਲੱਥੇ, ਉਹ ਵੀ ਤੁਸੀਂ ਲੈ ਜਾਣਾ। ਰਾਸ਼ਦ ਉਹ ਦੋ ਮੁਰਗੀਆਂ ਵੀ ਆ, ਦੋ ਮੁਰਗੀਆਂ ਵੀ ਨੇ ਉਹਦੀਆਂ, ਸਦਕਾ ਦੇਣਾ ਸੀ ਅਤੇ ਉਹ ਵੀ ਲੈ ਜਾਣਾ। ਠੀਕ ਹੈ ਜੀ। ਉਹ ਯਾਰ ਜਾਓ ਕੰਮ ਕਰੋ ਯਾਰ, ਜਾ ਕੇ ਤੁਹਾਨੂੰ ਜੋ ਚਾਹੀਦਾ ਮੈਨੂੰ ਦੱਸੋ, ਮੈਂ ਤੁਹਾਨੂੰ ਭੇਜ ਦਿੰਦਾ ਵਾ। ਸਾਨੂੰ ਤੁਸੀਂ ਕੀ ਕਰਨ ਦੇ ਯਾਰ? ਤੁਸੀਂ ਸਾਨੂੰ ਤੁਸੀਂ ਚਾਹੀਦੇ ਹੋ, ਅਸੀਂ ਤੁਹਾਨੂੰ ਫਤਰਾਨਾ ਦੇਣਾ। ਓਏ ਭਰਾਵਾ ਅਸੀਂ ਨਹੀਂ ਲੈਂਦੇ ਫਤਰਾਨਾ ਫਤਰੂਨਾ ਯਾਰ। ਜਾਓ ਭਾਜਨ, ਮੈਂ ਸਮਝ ਸਕਦਾ ਵਾਂ ਤੁਸੀਂ ਇਸ ਟਾਈਮ ਫੈਮਿਲੀ 'ਚ ਬੈਠੇ ਹੋਵੋਗੇ, ਮੈਂ ਸਮਝ ਸਕਦਾ ਵਾਂ ਕਿ ਤੁਸੀਂ ਚਾਹ ਰਹੇ ਹੋ ਕਿ ਨਾ ਮਤਲਬ ਸ਼ਰਮਿੰਦਗੀ ਹੁੰਦੀ ਆ, ਲੇਕਿਨ ਇਹ ਆ ਦੋ ਮੁਰਗੀਆਂ ਨੇ ਭਾਜਨ, ਉਹ ਵੀ ਲੈ ਜਾਣਾ, ਅਤੇ ਜ਼ਾਹਰੀ ਵਾਲਾ ਮੁਰਗੀਆਂ ਨੇ ਤਾਂ ਆਂਡੇ ਵੀ ਦਿੰਦੀਆਂ ਹੋਣਗੀਆਂ। ਨਹੀਂ ਨਹੀਂ ਇੱਕ ਡੈਮੇਜ ਵਾ ਅਤੇ ਇੱਕ ਜਿਹੜੀ ਉਹ ਠੀਕ ਵਾ। ਡੈਮੇਜ ਮਤਲਬ? ਉਹਦੀ ਇੱਕ ਲੱਤ ਨਹੀਂ ਹੈ। ਅਜੇ ਉਹ ਕਰ ਲੈਣਗੇ ਠੀਕ, ਕਿਸ਼ਤਾਂ ਦਾ ਕੰਮ ਕਰਦੇ, ਉਹਨਾਂ ਕੋਲ ਜ਼ਹਾਰ ਹੋਣੇ। ਚਲੋ ਫਿਰ ਠੀਕ ਆ, ਲੈ ਲਿਓਗੇ? ਜੀ ਜੀ ਲੈ ਲੈਣਗੇ, ਲੈ ਲੈਣਗੇ, ਲੈਣਗੇ। ਮੇਰੀ ਕੱਲ੍ਹ ਵਾਲੇ ਗੱਲ ਹੋਈ ਉਹਨਾਂ ਦੇ ਨਾਲ, ਉਹਨਾਂ ਨੇ ਕਿਹਾ ਜੀ ਮੈਂ ਇੱਦਾਂ ਕੁਛ ਕਰਨਾ ਹਿਸਾਬ ਕਿਤਾਬ। ਆਟਾ ਕੇ ਖਜੂਰ ਵੀ ਚੁਕਾ ਦੇ ਜੀ। ਹਾਂਜੀ ਆਟਾ ਕੇ ਖਜੂਰ। ਹਾਂਜੀ ਰਾਸ਼ਨ ਵੀ ਹੋ ਗਿਆ ਭਾਅ ਜੀ, ਗੱਲ ਇਹ ਆ ਕਿ ਦੇਖੋ ਸਮਾਨ ਵਧੀ ਜਾ ਰਿਹਾ, ਅਤੇ ਤੁਸੀਂ ਅਗਰ, ਮੈਂ ਸਮਝ ਸਕਦਾ ਪ੍ਰੋਬਲਮ ਹੋਏਗੀ, ਹੋ ਸਕਦਾ ਘਰ ਬੈਠੇ ਹੋਵੋ, ਬਾਹਰ ਨਿਕਲ ਕੇ ਜ਼ਰਾ ਕਾਲ ਕਰਨਾ। ਠੀਕ ਹੈ ਜੀ। ਯਾਰ ਵੈਸੇ ਆਫਰੀਨ ਨਹੀਂ ਤੁਹਾਡੇ ਤੇ, ਜੇ ਇਹਨਾਂ ਨੂੰ ਕੋਈ ਮਸਲਾ ਬਣਦਾ ਸ਼ਰਮ ਆਉਂਦੀ ਹੈ ਤਾਂ ਲਾਲ ਥੈਲਾ ਪਾ ਕੇ ਅਸੀਂ ਮੈਕਡੋਨਲਡ ਚੌਂਕ 'ਚ ਰੱਖ ਦਿੰਦੇ ਹਾਂ, ਖੰਭੇ ਦੇ ਥੱਲੇ, ਉੱਥੋਂ ਚੁੱਕ ਲੈਣਾ। ਹਾਂ ਉੱਥੋਂ ਰਾਤ ਨੂੰ ਚੁੱਕ ਲਿਓ ਆ ਕੇ। ਠੀਕ ਹੈ ਜੀ। ਉਹ ਯਾਰ ਤੁਸੀਂ ਕੌਣ ਲੋਕ ਹੋ ਭਾਈ ਫਤਰਾਨਾ ਦੇਣ ਵਾਲੇ? ਉਹ ਬਸ ਕਰਦੇ ਐਡਾ ਤੂੰ ਸਲਾਨੀ ਵਾਲਾ ਫਤਰਾਨਾ ਦੇਣ ਵਾਲੇ? ਦੇਖੋ ਇਹ ਅੱਲਾ ਤਾਲਾ ਦਾ, ਤੁਹਾਡੇ ਵਰਗੇ ਬੰਦੇ ਜਿਹੜੇ ਨਾ ਸੜਕ ਤੇ ਗੱਡੀਆਂ ਲੈ ਕੇ ਫਿਰਨ ਦੇ ਹੁੰਦੇ ਫਤਰਾਨਾ ਮੰਗਣ ਵਾਸਤੇ। ਭਾਜੀ ਸ਼ਰਮਾ ਸਮੇਂ ਲੱਗੀ ਹੈ, ਸ਼ਰਮਾਓ ਨਾ, ਤੁਸੀਂ ਮੇਰਾ ਹਾਲ ਸ਼ਰਮਾ ਰਹੇ ਹੋ ਜਾਂ ਤੁਹਾਡੇ ਕੋਲ ਯਾਰ ਕਿਤੋਂ ਹੋਰ ਬੰਦੇ ਬੁੰਦੇ ਲੱਭੋ ਆਪਣੇ। ਸਰ ਮੇਰੀ ਗੱਲ ਸੁਣੋ, ਕੋਈ ਤਕਰੀਬਨ 9,092 ਰੁਪਇਆ ਬਣ ਰਿਹਾ ਤੁਹਾਡਾ, ਮਹੀਨਾ ਲੰਘ ਜਾਏਗਾ ਤੁਹਾਡਾ, ਤੁਸੀਂ ਗੱਲ ਨੂੰ ਸਮਝੋ, ਗੱਲ ਨੂੰ ਮੰਨੋ। ਕਿੰਨੇ ਕਿੰਨੇ ਫਿਗਰ ਕਿੰਨੀ ਦੱਸੀ ਹੈ? 9,000 ਰੁਪਇਆ ਫਤਰਾਨਾ, ਦੋ ਮੁਰਗੀਆਂ ਨਾਲ ਰਾਸ਼ਨ। ਮੁਰਗੀਆਂ ਕਿਹੜੀਆਂ ਵਾ, ਦੇਸੀ ਕੇ ਰਿਲੈਤੀ? ਨਹੀਂ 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 ਬ੍ਰੈਲਰ, ਬ੍ਰੈਲਰ ਉਹ ਨਹੀਂ ਹੈ ਭਾਈ, ਅਸੀਂ ਨਹੀਂ ਲੈਣੀਆਂ ਲੂਣੀਆਂ, ਜਾ ਕੰਮ ਕਰ ਜਾ। ਆਟਾ ਘਿਓ ਖਜੂਰ ਕਿੰਨਾ ਕਿੰਨਾ ਵਾ ਭਲਾ? ਕਿੰਨਾ ਕਿੰਨਾ ਇਹ ਹੈ? 2.5-2.5 ਮਣ ਦੇ ਵਿੱਚੋਂ ਕਿਲੋ ਕਿਲੋ ਦੇਣਾ ਇਹਨਾਂ ਨੂੰ। 2.5-2.5 ਮਣ ਹੈਗਾ ਤੇ ਉਹਦੇ ਚੋਂ ਕਿਲੋ ਕਿਲੋ ਦੇਣਾ ਤੁਹਾਨੂੰ। ਉਹ ਜਾਓ ਯਾਰ ਕੰਮ ਕਰੋ ਜਾ ਕੇ ਯਾਰ। ਛੋਟੀ ਸਾਈਕਲ ਵੀ ਆ ਮੁੰਡੇ ਦੀ, ਇੱਕ ਸਦਾ ਵਰਤ ਲਈ ਜਿਹੜੀ। ਭਾਜਣ ਸਾਡੇ ਦਾਦਾ ਅਬੂ ਫੌਤ ਹੋ ਗਏ ਨੇ, ਉਹਨਾਂ ਦੀਆਂ ਦੋ ਧੁੱਸੇ ਪਏ ਨੇ, ਧੁੱਸੇ ਉਹ ਚਾਦਰਾਂ ਜਿਹੜੀਆਂ ਹੁੰਦੀਆਂ ਨੇ ਗਰਮ ਗਰਮ ਗਰਮ। ਹਾਂਜੀ, ਔਰ ਮੇਰੇ ਪੜਦਾਦਾ ਜੀ ਦੇ ਲੱਥੇ 4-5 ਸਲਵਾਰਾਂ ਕਮੀਜ਼ਾਂ ਨੇ, ਔਰ ਹੋਰ ਕੀ ਸੀ ਭਲਾ? ਨਾਨਾ ਜੀ ਦਾ ਬੀੜ ਪਿਆ ਸੀ ਇੱਕ, ਉਹ ਵੀ ਦੇ ਦਿਓ। ਸਲੂਕਾ ਵੀ ਪਿਆ ਔਰ ਨਾ ਖੁਰਸਾ ਵੀ ਪਿਆ, ਥੋੜਾ ਜਿਹਾ ਪਾਟਾ ਬਸ, ਉਹ ਠੀਕ ਕਰਾ ਲੈਣਗੇ, ਕੋਈ ਗੱਲ ਨਹੀਂ। ਚਲੋ ਭਾਜੀ ਇੱਕ ਸਾਈਕਲ ਵੀ ਆ ਛੋਟੀ, ਇਹ ਕਿੰਨੇ ਇੰਚ ਵਾਲੀ ਹੈ? ਇਹ ਭਾਜੀ ਹੈਗੀ 14-14 ਇੰਚ ਵਾਲੀ। ਇੱਥੇ ਆ ਜਿਹੜੇ ਬੋਲਣ ਡੇ, ਇਹਨਾਂ ਦਾ ਕੋਈ ਨਿਆਣਾ ਨਿਊਣਾ ਹੈ ਨਹੀਂ, ਉਹਨੂੰ ਲੈ ਦਿਓ।
चलो पाजी इस तरह के मैं फिर घर भेज देना फतराना ठीक है जी। ओ यार गल सुन मेरी मोटरसाइकिल आवाजा देंगे बाहर आके फतराना यार काम कर आप मंगन टुरे हो दूजिया फतराने दे यार खुदा दा खौफ करो यार तेरी मेहरबानी तू लै ला फतराना यार तेन की मसला है तेन दे रहे फतराना कल आके तू तरले कर हर जवाब ते नवी आवाज आन दी मेनू एक बंदा गल करे सियाणा बयाणा जिहड़ा जी जी मैं सियाणा बयाणा गल कर रहा किन्ने वजे भेजा मुंडे नू आणा किथे है नुक्कर ते आ जाणा ना तुसी बाहर ਭੇਜਣ ਭੂਜਣ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਫੇਰ ਕੀ ਕਰਾਂਗੇ ਸਾਨੂੰ ਆਪਣੀ ਲੋਕੇਸ਼ਨ ਸੈਂਡ ਕਰੋ ਓ ਲਾਲਾ ਜੀ ਹੈਲੋ ਹਾਂਜੀ ਲਾਲਾ ਜੀ ਕੀ ਹਾਲ ਆ ਅੱਲਾ ਦਾ ਸ਼ੁਕਰ ਕੌਣ ਬੋਲ ਰਿਹਾ ਭਾਣ ਮੈਂ ਫੈਸਲ ਮਿੱਠਾ ਫਰੀਦ ਸੋਹਣੀ ਫਰੀਦ ਸਾਹਿਬ ਜੀ ਵਾਹ ਬਈ ਵਾਹ ਕੀ ਬਾਤ ਹੈ ਕੀ ਬਾਤ ਹੈ ਆਹੋ ਬੜੀ ਬਾਤ ਬਦਲ ਬਦਲ ਗੱਲਾਂ ਕਰਦੇ ਹੋ ਯਾਰ ਤੁਸੀਂ ਹੈ ਆਹੋ ਲਾਲਾ ਜੀ ਤੁਹਾਨੂੰ ਲੱਗਦਾ ਵੀ ਆ ਫਤਰਾਨਾ ਤੁਸੀਂ ਲੈਣ ਕਿਉਂ ਨਹੀਂ ਡੇ ਜੇ ਓਏ ਹਟ ਜਾ ਏ ਲਾਲਾ ਜੀ ਪਰ ਅਗਰ ਕੋਈ ਰੋਲਾ ਤੇ ਬਸ ਹੈਲਮਟ ਪਾ ਕੇ ਆ ਜਾਓ ਕੋਈ ਰੋਲਾ ਨਹੀਂ ਕੋਈ ਨਹੀਂ ਹੈ 9200 ਆ ਰਹਾ ਕਿ 9000 ਆ ਆਹ 9000 9200 ਨਾਲ 14 ਇੰਚ ਦੀ ਛੋਟੀ ਸਾਈਕਲ ਹੀ ਘਿਓ ਸ਼ੱਕਰ ਕੀ ਤੇ ਆਟਾ ਘੇ ਖਜੂਰ ਤੇ 9200 ਚ 1000 ਮੇਰਾ ਪਵਾਲਾ ਤੇ ਆ 2500 ਇਹਨਾਂ ਨੂੰ ਦੇ ਦੇ ਯਾਰ लाला जी लो जी नाजरी नजारा चेक करना तेरे हिजर च वसदियां लंघ गईयां रातां आ जा सजना मुड़ के बइए पीलियां मरचां डूंगे पेंडे उचियां बारियां नीवें बूए वाह शुतर शुतर में करदी मुर्गी चीना कंधा टपियां पारा विच संगाड़े पूंगा हो गियां ते नक्श नगार ने औखे ओदे ढिडी पीड़ा जाम जरोके पिल पटकारे त्रटर दिना पेश निशानी तीन कलासी पेश निशानी तीन कलासी जदों दा चढ़िया की तकलीफ जी सोनी साहब बुलबुला तेरे प्यार दा मैनू घेरा पाया माही ने मैं छप्पड़ उले बह गई हाँ मेरा गीसा कटिया डाकू ने वर्ष छाले धीबे कुले सुन सुन चांदियां चांदियां वाह वाह वैरी अजनी लभ दे मैनू मैं शगना दा रावी पिपला दियां गूड़ियां छावां विच हंगलाटे आंदे राहे वाह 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 ते बुलबुले नको ओले रह गए वाह कन्ना दे विच गीटियां पाईयां वाह क्या कहने फरीद साहब री साहब रुस के जाना सी ते जांदा आया क्यों सी आए हाय हाय रुस के जाना सी रुस के जाना सी ते जांदा आया क्यों सी बैठा क्यों सी जान लगियां हचकोले लै गया
वे मौता नाल ते खेडियां तू वे मैं जिंदगी हारी चढ़ गई कोठे तेरे चन तारियां दियां अखां सूलां मेरे भांडे खुरे विच गंदे रहिंदे क्या कहे वाह वाह हाय हाय शामियां सुबहियां नेड़े रखे ओह विच बैटरियां दे हेयर ड्रायर ओह मेरियां चैन कुपियां मेरे अंगलाटे आउंदे ओह कन्ना दे विच पिपलां पाईयां ओह नैना दे विच कीगू कीगू वाह अर्ज किया है अर्ज किया है नैन तेरे मेरे खब्बे पासे नैन तेरे मेरे खब्बे पासे मैं उत्तों थानी वेखां तेनू तू थल्यों नंगदा जाना है मैं पब्बां पार क्लच डोले ते रुस गया माही तुर गया विच परदेसां दे रुस गया माही तुर गया विच परदेसां दे मेरी छोटी बारी वड्डा पौआ छोटियां पौणियां विच जुगाठां वाह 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 लो जी जुदाई ते थोड़ा जिहा जी जुदाई जुदाई अज शगना वालियां रातां ने तू किधर तुरिया बहना जाना वाह अज शगना वालियां रातां ने तू किधर तुरिया बहना जाना मैं भी इत्थे तू भी उत्थे है नहीं तू भी मैं भी किथे जुदाई चेक कर माही चला वा वाह वाह वे छड़ के चले अंतर जोगिया वे छड़ के चले अंतर जोगिया दो दिन ते बह जा मेरे लोटे विंगे सुरखियां लाल तेरे नीर कतारी रोंदे बैंदे मेरे चप्पल चप्पल हो गए ने मेरे कबाबा उते कटाए कबाबा उते कटाए मैं टिक्के झाड़दी रहनी आ मेरी मछली बेहोश हो गई है मेरे सोच दी एक लत टुट गई मेरे सोच दी एक लत टुट गई तू जानो रहिंदा रुकदा ही नहीं वे किन्नी देर मैं कवां तेनू के बह जा ना जा उठ जा पै जा ते पैरां हेठां पै गए छाले वड्डी गल पैरां हेठां पै गए छाले विच टैम पीसां दे विच कलाकां ते नशा नमाणे दिलबर जानी इको शर्ट च कट गया मीना नाजरीन इसके साथ ही प्रोग्राम शबे फिराक ख़त्म होता है अपने इख्तिताम को पहुंच चुका है आप लोग हमें इजाज़त दीजिए कल फिर आपसे मुलाकात होगी किसी नए फॉर्मेट किसी नई बात के साथ अपना बहुत ख्याल रखिएगा जाते हुए एक सिर्फ इस बात से बात ख़त्म करता हूं कि चार पहिए जे हुंदे मंजी धुनी नीवी बाल छतीरे चार पहिए जे हुंदे मंजी धुनी नीवी बाल छतीरे सजना जे रही जिंदगी तेरी आण के मिलदे आ कल फेरे से टैम ही मेरे जीवन चार दिहाड़े तेरे प्रोग्राम भी मुक चला साढ़े नाल रहना सजनो वे तड़ा पता कोई नहीं असी इत्थे ही हाँ बहुत शुक्रिया अपना ख्याल रखना वाह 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 उठो